ਇਹ ਦੱਸੋ ਵੀ ਤੁਹਾਨੂੰ ਨਾ ਇੱਕ ਬੋਡੀ ਸਰਵਿਸ ਪੈਕ ਦੇ ਕੇ ਗਏ ਸੀ ਅਸੀਂ, ਤੇ ਬੋਡੀ ਸਰਵਿਸ ਪੈਕ ਲੈਣ ਤੋਂ ਪਹਿਲਾਂ ਤੁਹਾਨੂੰ ਕੀ ਪ੍ਰੋਬਲਮ ਸੀ ਔਰ ਤੁਹਾਨੂੰ ਕਿੱਦਾਂ ਦਾ ਰਿਜ਼ਲਟ ਇਹਦੇ ਵਿੱਚੋਂ ਮਿਲਿਆ? ਬੋਡੀ ਸਰਵਿਸ ਲੈਣ ਤੋਂ ਪਹਿਲਾਂ ਇੱਕ ਮੈਨੂੰ ਅਲਰਜੀ ਦੀ ਬਹੁਤ ਵੱਡੀ ਪ੍ਰੋਬਲਮ ਸੀਗੀ ਜੀ। ਠੀਕ ਹੈ। ਜਿਹੜੀ ਅਲਰਜੀ ਦੀ ਗੋਲੀ ਹੁੰਦੀ ਹੈ ਸੈਟਰਾਜਨ, ਅੱਛਾ, ਡੇਲੀ ਗੋਲੀ ਖਾ ਰਿਹਾ ਸੀਗਾ ਲਗਭਗ 7-8 ਸਾਲ ਤੋਂ ਰੈਗੂਲਰ। ਜੇਕਰ ਨਹੀਂ ਖਾਂਦਾ ਸੀ ਤਾਂ ਕਈ ਵਾਰ ਇਦਾਂ ਦੇ ਹਾਲਾਤ ਹੋ ਜਾਂਦੇ ਸੀ ਜਿੱਦਾਂ ਅੱਖਾਂ ਤੇ ਸੋਜਿਸ ਆ ਜਾਣੀ, ਬੁੱਲਾਂ ਤੇ ਸੋਜਿਸ ਆ ਜਾਣੀ, ਸਾਰੇ ਸਰੀਰ ਤੇ ਧੱਫੜ ਬਣ ਜਾਣੇ ਵੱਡੇ ਵੱਡੇ। ਓਕੇ। ਤੇ ਜਦੋਂ ਮੈਂ ਬੋਡੀ ਸਰਵਿਸ ਸ਼ੁਰੂ ਕੀਤਾ 10 ਕੁ ਦਿਨਾਂ ਬਾਅਦ ਮਤਲਬ ਜਿਹੜੀ ਗੋਲੀ ਮੈਂ ਡੇਲੀ ਲੈ ਰਿਹਾ ਸੀਗਾ ਉਹ ਮੈਂ ਹਾਫ ਗੋਲੀ ਤੇ ਆ ਗਿਆ। ਮਤਲਬ ਕਿੰਨਾ ਟਾਈਮ ਪਹਿਲਾਂ ਤੁਸੀਂ ਬੋਡੀ ਸਰਵਿਸ ਪੈਕ ਲਿਆ? ਇਹ 1 ਸਤੰਬਰ ਤੋਂ ਮੈਂ ਜਿਹੜਾ ਸ਼ੁਰੂ ਕੀਤਾ ਸੀਗਾ ਬੋਡੀ ਸਰਵਿਸ। 1 ਸਤੰਬਰ ਤੋਂ ਲਗਾ ਲਓ, ਮਤਲਬ 30 ਕੁ ਦਿਨ ਤੁਹਾਨੂੰ ਲਗਭਗ ਹੋ ਗਏ ਹਨ। 30-37 ਦਿਨ ਹੋ ਗਏ। 37 ਕੁ ਦਿਨ ਤੁਹਾਨੂੰ ਹੋ ਗਏ। ਜਿਹੜੀ ਮੈਨੂੰ ਅੱਧੀ ਗੋਲੀ ਤੇ ਮੈਂ 10 ਦਿਨਾਂ ਦੇ ਵਿੱਚ ਪਹੁੰਚ ਗਿਆ ਸੀਗਾ ਤੇ ਲਗਭਗ 20-20 ਦਿਨ ਮੈਂ ਗੋਲੀ ਬਿਲਕੁਲ ਜਿਹੜੀ ਉਹ ਬੰਦ ਕਰਤੀ। ਮਤਲਬ ਤੁਹਾਨੂੰ ਜਿਹੜੀ ਅਲਰਜੀ ਦੀ ਪ੍ਰੋਬਲਮ ਸੀ ਉਹ ਠੀਕ ਹੋ ਗਈ? ਉਹ ਬਿਲਕੁਲ ਠੀਕ ਹੋ ਗਈ। ਓਕੇ। ਬਾਕੀ ਵੈਸੇ ਵੀ ਮਤਲਬ ਇਦਾਂ ਜੇ ਮਹਿਸੂਸ ਹੋ ਰਿਹਾ ਵੀ ਯਾਰ ਜਿੱਦਾਂ 10 ਸਾਲ ਪਹਿਲਾਂ ਦੀ ਲਾਈਫ ਆਪਾਂ ਜੀ ਰਹੇ ਸੀਗੇ ਉਦਾਂ ਦੀ ਐਕਟੀਵਿਟੀ ਅੱਜ ਸਰੀਰ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਕੁਝ ਫਾਲਤੂ ਚਰਬੀ ਵੀ ਸੀਗੀ ਸਰੀਰ ਦੇ ਉੱਤੇ, ਉਹ ਵੀ ਲਗਭਗ 50% ਵਾਂਗੂ ਜਿਹੜੀ ਘਟੀ ਹੈਗੀ ਸਰੀਰ ਦੇ ਵਿੱਚ, ਜਿਹੜੀ ਫਾਲਤੂ ਚਰਬੀ ਸੀ। ਮਤਲਬ ਐਕਟੀਵਿਟੀ ਪੂਰੀ ਘੈਂਟ, ਮਤਲਬ ਸਰੀਰ ਨੂੰ ਜਿਹੜੀ ਕਿ ਅੱਛੀ એનર્ਜੀ ਫੀਲ ਹੋ ਰਹੀ ਹੈ ਤੁਹਾਨੂੰ? ਹਾਂਜੀ ਹਾਂ, ਬਹੁਤ ਵਧੀਆ। ਤੇ ਸਵਾ ਕੁ ਮਹੀਨੇ ਚ ਲਗਾ ਲਓ ਹਨਾ? ਹਾਂਜੀ ਹਾਂ, 37 ਦਿਨਾਂ ਦੇ ਵਿੱਚ। ਤੇ ਅੱਗੇ ਵੀ ਤੁਸੀਂ ਲੋਕਾਂ ਨੂੰ ਇਹਦੇ ਬਾਰੇ ਕੁਝ ਆਪਣੇ ਦੋਸਤਾਂ ਨੂੰ ਸਰਵਿਸ ਪੈਕ ਬਾਰੇ ਦੱਸਿਆ? ਮੈਨੂੰ ਫਾਇਦਾ ਹੋ ਗਿਆ ਸੀ 15 ਕੁ ਦਿਨਾਂ ਬਾਅਦ ਮੈਂ ਆਪਣੇ 5-7 ਮਿੱਤਰ ਪਿਆਰਿਆਂ ਨੂੰ ਦੱਸਿਆ ਸੀਗਾ। ਅੱਛਾ। ਉਹਨਾਂ ਨੇ ਵੀ ਪੈਕ ਵਰਤੇ ਮੇਰੇ ਤੇ ਵਿਸ਼ਵਾਸ ਕਰਕੇ। ਤੇ ਕਿਸੇ ਨੂੰ ਸਿਰ ਦਰਦ ਦੀ ਪ੍ਰੋਬਲਮ ਸੀ, ਕਿਸੇ ਨੂੰ ਕਬਜ਼ ਦੀ ਪ੍ਰੋਬਲਮ ਸੀ, ਕਿਸੇ ਨੂੰ ਗੋਡਿਆਂ ਦੀ ਪ੍ਰੋਬਲਮ ਸੀ, ਕਿਸੇ ਦੇ ਕਮਰ ਦੇ ਵਿੱਚ ਦਰਦ ਸੀਗਾ। ਮਤਲਬ ਹਰ ਇੱਕ ਚੀਜ਼ ਦੇ ਵਿੱਚ ਬਹੁਤ ਵਧੀਆ ਜਿਹੜੇ ਰਿਜ਼ਲਟ ਹੈ, ਇਹਦੇ ਨਾਲ ਫਾਇਦੇ ਹੋਇਆ ਸਰਵਿਸ ਦੇ। ਓਕੇ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਵੀ ਇਹ ਲੋਕਾਂ ਨੂੰ ਲੈਣਾ ਚਾਹੀਦਾ? ਕਹਿਣਾ ਚਾਹੁੰਦਾ ਜੀ, ਦੇਖੋ ਜਦੋਂ ਤੁਸੀਂ ਮੈਨੂੰ ਦੱਸਿਆ ਸੀਗਾ ਵੀ ਬੋਡੀ ਦੀ ਸਰਵਿਸ ਹੈ ਨਾ, ਤਾਂ ਮੈਂ ਸੋਚਿਆ ਵੀ ਯਾਰ ਆਪਣੇ ਕੋਲ ਕਾਰ ਰੱਖੀ ਹੋਈ ਆਪਾਂ ਉਹਦੀ ਵੀ ਸਰਵਿਸ ਕਰਵਾਉਣੀ ਜਦੋਂ ਉਹ ਚੱਲਦੀ ਹੁੰਦੀ ਹੈ ਹਨਾ, ਜਾਂ ਮੋਟਰਸਾਈਕਲ ਬਾਈਕ ਹੈਗਾ, ਸਕੂਟਰੀ ਹੁੰਦੀ ਆ, ਟਰੈਕਟਰ ਹੈਗਾ, ਹਰ ਇੱਕ ਚੀਜ਼ ਦੀ ਅਸੀਂ ਚੱਲਦੇ ਦੀ ਸਰਵਿਸ ਕਰਵਾਉਣੇ ਵੀ ਤਾਂ ਕਿ ਉਹਨੂੰ ਪ੍ਰੋਬਲਮ ਨਾ ਆਵੇ। ਤਾਂ ਫਿਰ ਅਸੀਂ ਆਪਦੇ ਸਰੀਰ ਦੀ ਕਿਉਂ ਨਾ ਚੱਲਦੇ ਦੀ ਹੀ ਸਰਵਿਸ ਕਰਵਾਈਏ। ਓਕੇ, ਠੀਕ ਆ। ਪਰ ਉਹ ਸਰਵਿਸ ਦੇ ਨਾਲ ਜਿਹੜੀਆਂ ਮੈਨੂੰ ਮੁਸ਼ਕਲਾਂ ਸੀਗੀਆਂ ਉਹ ਵੀ ਦੂਰ ਹੋਈਆਂ, ਜਾਂ ਹੋਰ ਨੂੰ ਜਿਨ੍ਹਾਂ ਨੂੰ ਵੀ ਦਿੱਤੇ ਸੀਗੇ ਜੋ ਪ੍ਰੋਬਲਮ ਨੇ ਉਹ ਤਾਂ ਦੂਰ ਹੋਈਆਂ ਨੇ, ਪਲੱਸ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਰੀਰ ਨੂੰ ਕੋਈ ਦਿੱਕਤ ਨਾ ਆਵੇ, ਇਸ ਕਰਕੇ ਅਸੀਂ ਸਰਵਿਸ ਕਰਵਾਈ ਆ। ਓਕੇ, ਬਹੁਤ ਵਧੀਆ ਫੀਲ ਹੋ ਰਿਹਾ। ਥੈਂਕ ਯੂ ਵੀਰ ਜੀ, ਥੈਂਕ ਯੂ।